हेलो, सत श्री अकाल मेरे सारे दोस्तों, किवें हो सारे? अज ना मैं तुहाडे वास्ते एक नवां बैच लै के आया। बहुत मेरे भैणां दे मेरे वीरां ने मैसेज आ रहे सी कि सानूं जी जेल वार्डन की तैयारी करवाओ, ते मैं अज पहला लैक्चर लैके आ रहा जेल वार्डन का। ये सारे जिहड़े पुराने पेपर होए आ, पंजाब पुलिस सब इंस्पैक्टर ला लो, जां बैजलर सपरेटर ला लो, जां चंडीगढ़ पुलिस दे ला लो, कोई पेपर होए उहदे विचों एम एस सी क्यू कट के लिआंदे आ। तो इन्नी मैं गरंटी लेना कि 100% इन्हां दे विचों पेपर आऊगा। जीके का पेपर इन्हां दे विचों ही आऊगा, जिहड़े तुहानूं एम एस सी क्यू करवाऊंगा। ठीक है, ये तुहाडे नाल वादा हैगा, कोई भी गल आपां फेक नहीं होगी। जिहड़ी भी हुण लैक्चर लग्या करनगे बिल्कुल सही लग्या करनगे। जे तुहाडा वधिया रिस्पोंस मिलिया तां तुहानूं मैं दिन दे विच डेली एक वीडियो इहदी मैं तुहानूं लैक्चर दे दिया करूँगा। इस तों बाद पहलां आपणे सैट चलणगे हिस्टरी दे, इस तों बाद चलणगे आपणे जियोग्राफी दे, इस तों बाद आपणे साइंस दे, ठीक है जी। इस तो बाद पलिटी दे, वो तुहानूं मैं एक लैक्चर दियां मतलब एक सब्जेक्ट दियां घट्टो घट्ट 40 एक वीडियो करवाऊंगा मैं जी। अज तो एम सी क्यू घट है गए, अगे तो एम सी क्यू ज़्यादा होया करनगे। तो तुसीं बस चुप करके जिहड़े स्टूडेंट तैयारी करी जांदे आ, ठीक है। तो जे तुसीं कहो जे तुहानूं एक क्लासां मेरे वधिया लगियां फिर तुसीं दस दिओ मैनूं, तो फिर मैं तुहाडा मैथ का लैक्चर भी तो प्लस रीजनिंग दोनों करवा दिया करूँगा। तो जीके का मैं तुहाडी डेली करवाई करवाया करूँगा। जे तुसीं दसोगे तो मैं तुहानूं आर एस अग्रवाल तो अपनी आर एस अग्रवाल की दूसरी बुक अपनी रीजनिंग की, ये भी तुहानूं मैं क्लीयर करवा दूंगा। तुसीं मैनूं इहदे विच दस्सो जे तुहानूं इहदे विच वधिया लग्गिया, रिस्पोंस लग्गिया, मैनूं वधिया मिलिया कि स्टूडेंट बाकी लाइक करदे आ, ठीक है। जिन्हां नूं वीडियो वधिया लगेगी अपने कमेंटां दे विच मैनूं दस देण, तो जे किसे नूं कोई घाट लगू वह भी दस देण, ठीक है जी। इन्नी मैं गरंटी लैंदा कि पेपर इहदे विचों आऊगा। जे एम सी क्यू ये मैनूं अंदाजा कि 40 नंबर 40 तों लैके 50 दे विच विच अपनी जी के आऊगी, जे ये अपनी जेल वार्डन दे विच, उहदे विचों मैं इन्नी गरंटी लिख के दे सकदा गा कि 40 प्रश्न भी आउंदे, 40 दे विचों 35 जां 34 प्रश्न अपने होणगे। ये तुहाडे नाल मेरा वादा अज, ठीक है जी। तो बस चुप करके तुसीं तैयारी करनी शुरू कर दो, तो वीडियो डेली देख लिया करो, तो तुसीं दस दो फिर मैं जे तुहानूं मतलब मैथ दे विच भी तुहानूं लगे कि वधिया स्टडी करवा रहा तुहानूं, फिर तुहानूं मैथ दे विच भी मैं अगे बहुत वधिया स्टडी करवाऊँगा। आर एस अग्रवाल इन्ने वधिया तरीके नाल क्लीयर कराऊंगा, ट्रिकां लगा के एक इकाई दे तुहानूं असाइनमेंट बना के दे दूंगा 30-30 सवालों की, बस उही करो। इस तों बाद पेपर च नहीं आउंदा, जिहड़े साडे PTSB दा बोर्ड हैगा, बोर्ड का लेवल हैगा, ठीक है। सब तो पहला आपां गल करदे चोरी चोरा की घटना किहड़े सन विच हुई सी। जिहड़ी चोरी चोरा की घटना ये किहड़े सन विच हुई सी, देखो एक गांधी जी ने एक मूवमेंट चलाई सी 1920 दे विच, नॉन कारपोरेशन मूवमेंट वो चली सी, वो जो चलती गई चलती गई। तो उस तो बाद ना 1922 दे विच, इहदा आंसर हैगा 1922 दे विच ना अंदोलनकारियों ने एक ठेके मूहरे प्रदर्शन कर रहे थे, जिहदे करके पुलिस ने उन्हां ते गोली चलाती सी। तो बाद विच वो लोगों की भीड़ भड़क गई, तो उन्होंने मतलब की करिया थाने नूं जाके अग लाती, जिहदे विच बहुत सारे मुलाजम से जिहड़े वह बच गए। तो यह घटना नूं कहा जांदा चोरी चोरा की घटना। प्रश्न इहदे च दो पुछे जाणगे कि चोरा चोरा की घटना ਦਾ ਕਦੋਂ ਹੋਈ ਸੀ, ਅਤੇ ਚੋਰੀ ਚੋਰਾ ਦੀ ਘਟਨਾ ਕਰਕੇ ਗਾਂਧੀ ਜੀ ਨੇ ਆਪਣਾ ਕਿਹੜਾ ਅੰਦੋਲਨ ਛੱਡਤਾ ਸੀ। ਉਹਨੇ ਛੱਡਤੇ ਨੋਨ ਕੋਆਪਰੇਸ਼ਨ ਮੂਵਮੈਂਟ ਵਿੱਚ ਹੀ ਛੱਡਤੀ, ਜਿਹਦੇ ਕਾਰਨ ਉਹਨੂੰ ਬਹੁਤ ਸਾਰਾ ਦੁੱਖ ਲੱਗਿਆ ਗਾਂਧੀ ਜੀ ਨੂੰ, ਠੀਕ ਹੈ ਜੀ। 1922 ਦੇ ਵਿੱਚ ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਆਪਣਾ ਹੈਗਾ ਅਗਲਾ MCQ, ਗਾਂਧੀ ਜੀ ਨੇ ਪਹਿਲੀ ਵਾਰ ਭੁੱਖ ਹੜਤਾਲ ਹਥਿਆਰ ਦੇ ਤੌਰ 'ਤੇ ਕਦੋਂ ਵਰਤੀ। ਦੇਖੋ ਗਾਂਧੀ ਜੀ ਨੇ ਸਭ ਤੋਂ ਪਹਿਲਾਂ ਭੁੱਖ ਹੜਤਾਲ ਕਦੋਂ ਕੀਤੀ ਸੀ, ਇਹ ਪ੍ਰਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਆ। ਦੇਖੋ ਸਭ ਤੋਂ ਪਹਿਲਾਂ ਤੁਸੀਂ ਐਲੀਮੀਨੇਟ ਕਰਨਾ ਸਿੱਖੋ, ਬਦਰੋਲੀ ਬਦਰੋਲੀ ਦੇ ਵਿੱਚ ਰਹਿੰਦਾ ਕੋਈ ਹੈ ਨਹੀਂ ਸਹਿਚਾਰ, ਕਿਉਂਕਿ ਬਦਰੋਲੀ ਦਾ ਕੰਮ ਅਲੱਗ ਸੀ। ਬਦਰੋਲੀ ਸੱਤਿਆਗ੍ਰਹਿ ਜਿਹੜਾ ਹੋਇਆ ਸੀ ਉਹਦੇ ਵਿੱਚ ਆਪਣਾ ਹੈਗਾ ਸੀ ਵੱਲਭ ਭਾਈ ਪਟੇਲ, ਵੱਲਭ ਭਾਈ ਪਟੇਲ ਨੂੰ ਸਰਦਾਰ ਦੀ ਸਰਦਾਰ ਦੀ ਉਪਾਧੀ ਦਿੱਤੀ ਗਈ ਸੀ ਉੱਥੇ। ਕਿਹਦੇ ਦੁਆਰਾ ਦਿੱਤੀ ਗਈ ਸੀ? ਬਦਰੋਲੀ ਦੀਆਂ ਔਰਤਾਂ ਦੁਆਰਾ ਵੱਲਭ ਭਾਈ ਪਟੇਲ ਨੂੰ ਸਰਦਾਰ ਦੀ ਉਪਾਧੀ ਦਿੱਤੀ ਗਈ ਸੀ। ਪ੍ਰਸ਼ਨ ਇਹ ਵੀ ਆ ਸਕਦਾ ਕਿ ਸਰਦਾਰ ਦੀ ਉਪਾਧੀ ਕਿਹਨੂੰ ਦਿੱਤੀ ਗਈ ਸੀ? ਵੱਲਭ ਭਾਈ ਪਟੇਲ ਨੂੰ। ਕਿਹਦੇ ਦੁਆਰਾ ਦਿੱਤੀ ਸੀ? ਬਦਰੋਲੀ ਦੀਆਂ ਔਰਤਾਂ ਦੁਆਰਾ। ਤੁਸੀਂ ਕਹ ਗਾਂਧੀ ਨੇ ਪਹਿਲੀ ਵਾਰ ਜਿਹੜੀ ਭੁੱਖ ਹੜਤਾਲ ਵਰਤੀ ਸੀ ਉਹ ਵਰਤੀ ਸੀ ਆਪਣੀ ਅਹਿਮਦਾਬਾਦ ਸਟ੍ਰਾਈਕ ਦੇ ਵਿੱਚ, ਠੀਕ ਹੈ ਜੀ। ਉਹਦੇ ਵਿੱਚ ਵਰਤੀ ਸਭ ਤੋਂ ਪਹਿਲਾਂ ਗਾਂਧੀ ਜੀ ਨੇ। ਇਸ ਤੋਂ ਬਾਅਦ ਇਹ ਪ੍ਰਸ਼ਨ ਦੁਬਾਰਾ ਰਿਪੀਟ ਹੋ ਗਿਆ, ਖਿਲਾਫਤ ਮੂਵਮੈਂਟ ਕਿਸ ਨੇ ਚਲਾਈ ਸੀ? ਖਿਲਾਫਤ ਮੂਵਮੈਂਟ, ਖਿਲਾਫਤ ਮੂਵਮੈਂਟ ਇਹ ਦੇਖੋ ਇਹ ਨਾ ਤੋਂ ਹੀ ਕਨਫਰਮ ਹੋ ਜਾਂਦਾ ਕਿ ਕਿਸੇ ਮੁਸਲਿਮ ਬੰਦੇ ਨੇ ਚਲਾਈ ਸੀ। ਐਮਏ ਨਾ ਇਹਦੇ ਨਾਲ ਕੋਈ ਸੰਬੰਧ ਹੀ ਨਹੀਂ, ਸ਼ਾਇਦ ਐਵੇਂ ਤਾਂ ਇਹਦੇ ਨਾਲ ਵੀ ਸਿਆਨੀ ਦਾ ਵੀ ਨਹੀਂ, ਸਿਆਨੀ ਦਾ INC ਦਾ ਪ੍ਰਧਾਨ ਰਿਹਾ ਹੈਗਾ। ਇਹਦਾ ਆਨਸਰ ਹੈਗਾ ਅਲੀ ਬਰਦਰ। ਓਕੇ ਜੀ, ਇਹ ਪ੍ਰਸ਼ਨ ਯਾਦ ਰੱਖਿਆ, ਖਿਲਾਫਤ ਮੂਵਮੈਂਟ ਕਿਸ ਨੇ ਚਲਾਈ ਸੀ? ਅਲੀ ਬਰਾਦਰ ਨੇ ਚਲਾਈ ਸੀ। ਇਹ ਪ੍ਰਸ਼ਨ ਆਉਂਦੇ ਬਹੁਤ ਬਹੁਤ ਜ਼ਿਆਦਾ ਚਾਂਸ ਹੈ। ਜਿਹੜੇ ਵੀ ਤੁਹਾਨੂੰ MCQ ਕਰਵਾਊਂਗਾ ਤੁਹਾਨੂੰ ਮੈਂ ਨਾ ਹਿਸਟਰੀ ਦੇ 40 ਇਹਦੇ 30 ਲੈਕਚਰ 30-35 ਲੈਕਚਰ ਲਾਊਂਗਾ, ਉਹਦੇ ਤੁਹਾਡੇ ਮੈਂ ਨਾ 500-600 ਪ੍ਰਸ਼ਨ ਪੱਕਾ ਕਰ ਦੂੰਗਾ। 500-600 ਅਗਲਾ 1500 ਪ੍ਰਸ਼ਨ
ਦੇ ਵਿੱਚੋਂ ਬਾਹਰ ਜੀ ਕੇ ਨਹੀਂ ਆਊਗੀ ਯਾਰ, ਇੰਨਾ ਮੇਰਾ ਵਾਅਦਾ ਤੁਹਾਡੇ ਨਾਲ। ਇਸ ਤੋਂ ਬਾਅਦ ਰੌਲਟ ਐਕਟ ਕਦੋਂ ਪਾਸ ਹੋਇਆ? ਰੌਲਟ ਐਕਟ ਸਭ ਤੋਂ ਵੱਡੀ ਗੱਲ ਤਾਂ ਮੇਰੇ ਬੱਚੇ ਇਹ ਸਮਝੋ ਕਿ ਰੌਲਟ ਐਕਟ ਕੀ ਚੀਜ਼ ਕੀ ਸੀ, ਰੌਲਟ ਐਕਟ ਕੀ ਸੀ, ਰੌਲਟ ਐਕਟ ਸਮਝੋ ਨਾ, ਰੌਲਟ ਐਕਟ ਕੀ ਸੀ? ਰੌਲਟ ਐਕਟ ਇੱਕ ਇਹੋ ਜਿਹਾ ਬਿੱਲ ਲੈ ਕੇ ਆਏ ਸੀ। ਕੌਣ ਲੈ ਕੇ ਆਏ ਸੀ ਇਹ ਬਿੱਲ? ਅੰਗਰੇਜ਼। ਉਹ ਇਹ ਬਿੱਲ ਲੈ ਕੇ ਆਏ ਸੀ ਕਿ ਸ਼ੱਕ ਦੇ ਆਧਾਰ 'ਤੇ ਕੋਈ ਵੀ ਬੰਦਾ ਆਜ਼ਾਦੀ ਲੈਣ ਲਈ ਕੋਈ ਮੂਵਮੈਂਟ ਕਰਦਾ, ਉਹਨੂੰ ਸ਼ੱਕ ਦੇ ਆਧਾਰ 'ਤੇ ਚੱਕ ਲਓ, ਨੋ ਅਪੀਲ ਨੋ ਦਲੀਲ ਦੇ ਅੰਡਰ ਚੱਕ ਕੇ ਉਹਨੂੰ ਜੇਲ੍ਹ 'ਚ ਮਾਰੋ ਅਤੇ ਕਾਲੇ ਪਾਣੀ ਦੀ ਸਜ਼ਾ ਦਿਓ। ਬਸ ਇਹਨਾਂ ਦਾ ਇਹ ਸੀ ਫੰਡਾ ਰੌਲਟ ਐਕਟ ਦੇ ਵਿਰੁੱਧ। ਰੌਲਟ ਐਕਟ ਦੇ ਵਿਰੁੱਧ ਹੀ ਇਹ 13 ਅਪ੍ਰੈਲ 1919 ਨੂੰ ਵਿਸਾਖੀ ਦੇ ਦਿਨ ਇੱਕ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਜਨਰਲ ਡਾਇਰ ਅਤੇ ਮਾਈਕਲ ਓਡਾਇਰ ਨੂੰ ਪਤਾ ਸੀ ਕਿ ਇਹ ਸਿਰਫ ਇੱਕ ਬੇਕਸੂਰ ਲੋਕ ਹੈ ਜਿਹੜੇ ਵਿਸਾਖੀ ਦੇ ਮੇਲੇ ਦੇ ਵਿੱਚ ਨੇ, ਅਤੇ ਜਿਹੜੇ ਇਹ ਮੀਟਿੰਗ ਕਰ ਰਹੇ ਸੀ ਰੌਲਟ ਐਕਟ ਦੇ ਵਿਰੁੱਧ, ਉਹ ਵੀ ਸ਼ਾਂਤਮਈ ਢੰਗ ਨਾਲ ਕਰ ਰਹੇ ਸੀ, ਜਾਣ ਬੁੱਝ ਕੇ ਉਹਨਾਂ ਨੇ ਗੋਲੀ ਚਲਾ ਕੇ ਉੱਥੇ ਲੋਕਾਂ ਨੂੰ ਸ਼ਹੀਦ ਕੀਤਾ। ਠੀਕ ਹੈ ਜੀ, ਅਤੇ ਰੌਲਟ ਐਕਟ ਇਹਦਾ ਆਨਸਰ ਹੈਗਾ। ਰੌਲਟ ਐਕਟ 1919 ਦੇ ਵਿੱਚ ਪਾਸ ਕੀਤਾ ਗਿਆ ਸੀ ਵਿਸਾਖੀ ਵਾਲੇ ਦਿਨ। ਇਸ ਤੋਂ ਬਾਅਦ ਆ ਗਿਆ ਅੰਗਰੇਜ਼ਾਂ ਵੱਲੋਂ ਦਿੱਤਾ ਗਿਆ ਕਿਹੜਾ ਟਾਈਟਲ? ਗਾਂਧੀ ਜੀ ਨੇ ਵਾਪਸ ਕੀਤਾ। ਗਾਂਧੀ ਜੀ ਨੇ ਇੱਕ ਸਾਊਥ ਅਫਰੀਕਾ ਦੇ ਵਿੱਚ ਰਹਿੰਦੇ ਸੀ ਜਦੋਂ, ਸਾਊਥ ਅਫਰੀਕਾ ਦੇ ਵਿੱਚ ਗਾਂਧੀ ਜੀ ਬਹੁਤ ਟਾਈਮ ਰਹਿ ਕੇ ਆਏ ਆ, ਉੱਥੇ ਵਕੀਲ ਦਾ ਕੰਮ ਕਰਦੇ ਸੀ, ਅਤੇ ਉੱਥੇ ਨਾ ਇੱਕ ਲੜਾਈ ਹੋਈ ਸੀ ਗੋਰਿਆਂ ਦੀ, ਗੋਰਿਆਂ ਅਤੇ ਕਾਲਿਆਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ ਸੀ, ਅਤੇ ਜਦੋਂ ਉਹ ਲੜਾਈ ਹੋ ਗਈ ਸੀ ਗੋਰਿਆਂ ਅਤੇ ਕਾਲਿਆਂ ਦੇ ਵਿੱਚ, ਅਤੇ ਉੱਥੇ ਗਾਂਧੀ ਜੀ ਨੇ ਉਹਨਾਂ ਦੀ ਜਿਹੜੇ ਜ਼ਖਮੀ ਹੋਏ ਸੀ ਲੋਕ ਉਹਨਾਂ ਵਾਸਤੇ ਨਾ ਇੱਕ ਐਂਬੂਲੈਂਸ ਚਲਾਈ ਸੀ। ਉਹ ਐਂਬੂਲੈਂਸ ਦੀ ਸੇਵਾ ਇਹਨਾਂ ਨੇ ਕਰੀ ਸੀ ਜਿਹੜੇ ਜ਼ਖਮੀ ਉਹਨਾਂ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਸੀ, ਬਿਨਾਂ ਕਿਸੇ ਜਾਤ ਪਾਤ ਅਤੇ ਭੇਦਭਾਵ ਤੋਂ, ਕਿ ਕਾਲਿਆਂ ਨਾਲ ਵੀ ਉਹਨਾਂ ਦੀ ਉਨੀ ਹਮਦਰਦੀ ਸੀ, ਗੋਰਿਆਂ ਨਾਲ ਵੀ ਉਨੀ ਹਮਦਰਦੀ ਸੀ। ਅਤੇ ਉਹਦੇ ਕਰਕੇ ਗਾਂਧੀ ਜੀ ਨੂੰ ਲੋਰਡ ਹਾਰਡਿੰਗ ਨੇ 1914 ਦੇ ਵਿੱਚ ਲਾਰਡ ਹਾਰਡਿੰਗ ਨੇ ਗਾਂਧੀ ਜੀ ਨੂੰ ਕਾਹਦਾ ਕੇਸ ਰੇ ਹਿੰਦਰ ਅਵਾਰਡ ਦਿੱਤਾ ਸੀ, ਜਿਹੜਾ ਕਿ ਗਾਂਧੀ ਜੀ ਨੇ ਜਲ੍ਹਿਆਂਵਾਲੇ ਬਾਗ ਦੀ ਘਟਨਾ ਤੋਂ ਦੁਖੀ ਹੋ ਕੇ ਇਹਨਾਂ ਨੇ ਵਾਪਸ ਕਰਤਾ ਸੀ। ਠੀਕ ਹੈ, ਮੇਰੇ ਵਿੱਚ ਇਹ ਪੋਜੀਸ਼ਨ ਜ਼ਿਆਦਾ ਇੰਪੋਰਟੈਂਟ ਨੇ, ਬਹੁਤ ਜ਼ਿਆਦਾ ਮਹੱਤਵਪੂਰਨ ਪੋਜੀਸ਼ਨ, ਤੁਹਾਨੂੰ ਉਸ ਪੋਜੀਸ਼ਨ ਕਰਾਊਂਗਾ ਜਿਹੜੇ ਪੇਪਰ ਦੇ ਵਿੱਚ ਆਉਣਗੇ ਅਤੇ ਜਿਹੜੇ ਪੇਪਰ ਦੇ ਵਿੱਚ ਆ ਚੁੱਕੇ ਆ। ਇਸ ਤੋਂ ਬਾਅਦ ਕੋਈ ਵੀ ਫਾਲਤੂ ਚੀਜ਼ ਨਹੀਂ ਤੁਹਾਨੂੰ ਕਰਵਾਈ ਜਾਊਗੀ, ਕਿਉਂਕਿ ਮੇਰਾ ਐਕਸਪੀਰੀਅੰਸ ਹੈ, ਮੈਂ ਪੇਪਰ ਦੇ ਚੁੱਕਿਆ, ਮੇਰੇ ਕਈ ਪੇਪਰਾਂ ਦੇ ਵਿੱਚੋਂ ਮੈਟ ਬਿਲਕੁਲ ਨੇੜ ਦੀ ਸੀ। ਇਸ ਤੋਂ ਬਾਅਦ ਮਹਾਤਮਾ ਗਾਂਧੀ ਦੀ ਰਾਜਨੀਤਿਕ ਗੁਰੂ ਕੌਣ ਸੀ? ਰਾਜਨੀਤਿਕ ਗੁਰੂ ਦਾ ਮਤਲਬ ਪੋਲੀਟੀਕਲ ਗੁਰੂ ਕੌਣ ਸੀ ਜਿਨ੍ਹਾਂ ਤੋਂ ਗਾਂਧੀ ਜੀ ਨੇ ਰਾਜਨੀਤੀ ਵਿੱਦਿਆ ਲਿੱਤੀ ਸੀ? ਠੀਕ ਹੈ ਜੀ, ਭਗਤ ਸਿੰਘ, ਇਹ ਤਾਂ ਐਲੀਮੀਨੇਟ ਕਰ ਦਿਓ, ਭਗਤ ਸਿੰਘ ਤਾਂ ਉਹਨਾਂ ਨੂੰ ਛੋਟੇ ਸੀ, ਚੰਦਰ ਸ਼ੇਖਰ ਆਜ਼ਾਦ ਦਾ ਵੀ ਕੋਈ ਸੰਬੰਧ ਨਹੀਂ ਉਹਨਾਂ ਨਾਲ, ਲਾਲਾ ਲਾਜਪਤ ਰਾਏ ਦਾ ਵੀ ਕੋਈ ਸੰਬੰਧ ਨਹੀਂ, ਇਹ ਆ ਗਏ ਗੋਪਾਲ ਕ੍ਰਿਸ਼ਨ ਗੋਖਲੇ, ਇਹ INS, ਇਹ ਹੈਗੇ ਜਿਹੜੇ ਗੋਪਾਲ ਕ੍ਰਿਸ਼ਨ ਗੋਖਲੇ ਸੀ, ਇਹ ਨਰਮਧੜੇ ਦੇ ਸੀ। ਠੀਕ ਹੈ, ਨਰਮਧੜੇ ਦੇ ਕੌਣ ਸੀ? ਗੋਪਾਲ ਕ੍ਰਿਸ਼ਨ ਗੋਖਲੇ। ਅਤੇ ਗੰਗਾ ਦਾ ਤਿਲਕ ਕਿਹੜੇ ਸੀ? ਗਰਮਧੜੇ ਦੇ ਸੀ। ਕ੍ਰਿਸ਼ਨ ਕੀ ਵੀ ਪੁੱਛ ਰਿਹਾ ਸੀ ਕਿ ਗੋਪਾਲ ਕ੍ਰਿਸ਼ਨ ਗੋਖਲੇ ਕਿਹੜੇ ਧੜੇ ਨਾਲ ਸੰਬੰਧ ਰੱਖਦੇ ਸੀ? ਇਹ ਨਰਮਧੜੇ ਨਾਲ ਸੰਬੰਧ ਰੱਖਦੇ ਸੀ। ਅਤੇ ਗੰਗਾ ਦਾ ਤਿਲਕ ਕਿਹਦੇ ਨਾਲ ਸੰਬੰਧ ਰੱਖਦੇ ਸੀ? ਗਰਮਧੜੇ ਨਾਲ ਸੰਬੰਧ ਰੱਖਦੇ ਸੀ। ਇਹ ਰਾਜਨੀਤਿਕ ਗੁਰੂ ਸੀ, ਇਹਨਾਂ ਤੋਂ ਗਾਂਧੀ ਜੀ ਨੇ ਅੱਗੇ ਸਿੱਖਿਆ ਲਿੱਤੀ ਸੀ। ਓਕੇ ਜੀ, ਇਸ ਤੋਂ ਬਾਅਦ ਅਗਲਾ, ਜਲ੍ਹਿਆਂਵਾਲੇ ਬਾਗ ਦੀ ਘਟਨਾ ਤੋਂ ਬਾਅਦ ਨਾਈਟਹੁੱਡ ਅਵਾਰਡ ਕਿਸਨੇ ਵਾਪਸ ਕੀਤਾ? ਇਹ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ। ਇੱਕ ਤਾਂ ਪ੍ਰਸ਼ਨ ਇੱਥੇ ਹੀ ਬਣ ਸਕਦਾ ਕਿ ਜਿਹੜਾ ਨਾਈਟਹੁੱਡ ਅਵਾਰਡ ਹੈ, ਜਿਹੜਾ ਵੀ ਕਿਸੇ ਬੰਦੇ ਨੂੰ ਇਹ ਨਾਈਟਹੁੱਡ ਅਵਾਰਡ ਮਿਲ ਗਿਆ ਤਾਂ ਉਹਦੇ ਨਾਮ ਉਰੇ ਸਰ ਲੱਗਣ ਲੱਗ ਜਾਂਦਾ ਹੁੰਦਾ। ਕੀ ਲੱਗਣ ਲੱਗ ਜਾਂਦਾ ਜੀ? ਉਹਦੇ ਨਾਮ ਉਰੇ ਸਰ, ਕਿਸੇ ਵੀ ਆਦਮੀ ਨੂੰ ਨਾਈਟਹੁੱਡ ਅਵਾਰਡ ਮਿਲ ਗਿਆ ਉਹਦੇ ਨਾਮ ਅੱਗੇ ਸਰ ਲੱਗੂਗਾ। ਪ੍ਰਸ਼ਨ ਇਹ ਵੀ ਆ ਸਕਦਾ ਕਿ ਸਰ ਹੈ ਜਿਹੜਾ, ਠੀਕ ਹੈ, ਉਹ ਕਿਹੜੇ ਅਵਾਰਡ ਲੈਣ ਤੋਂ ਬਾਅਦ ਬੰਦੇ ਦੇ ਮੂਹਰੇ ਲੱਗ ਜਾਂਦਾ ਹੈਗਾ, ਉਹ ਲੱਗ ਜਾਂਦਾ ਨਾਈਟਹੁੱਡ। ਠੀਕ ਹੈ ਜੀ, ਇਹਦਾ ਪ੍ਰਸ਼ਨ ਆ ਗਿਆ ਆਪਣਾ ਰਵਿੰਦਰ ਨਾਥ ਟੈਗੋਰ। ਰਵਿੰਦਰ ਨਾਥ ਟੈਗੋਰ ਜੀ ਸੀ ਜਿਹੜੇ, ਉਹਨਾਂ ਨੂੰ ਇਹ ਅਵਾਰਡ ਮਿਲਿਆ ਸੀ। ਇਸ ਤੋਂ ਬਾਅਦ ਆ ਗਿਆ ਪੂਨਾ ਐਕਟ ਕਿਸ ਵਿਚਕਾਰ ਕੀਤਾ ਗਿਆ? ਪੂਨਾ ਐਕਟ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ, ਇਹ ਪੱਕੀ ਪੁੱਛਿਆ ਜਾਣਾਗਾ। ਦੇਖੋ, ਪੂਨਾ ਐਕਟ ਕਿਸ ਵਿਚਕਾਰ ਹੋਇਆ ਸੀ? ਪੂਨਾ ਐਕਟ ਹੋਇਆ ਸੀ ਗਾਂਧੀ ਜੀ ਅਤੇ ਅੰਬੇਦਕਰ ਦੇ ਵਿਚਕਾਰ। ਠੀਕ ਹੈ ਜੀ, ਗਾਂਧੀ ਜੀ ਅਤੇ ਅੰਬੇਦਕਰ ਦੇ ਵਿਚਕਾਰ ਪੂਨਾ ਐਕਟ ਹੋਇਆ ਸੀ। ਇਸ ਤੋਂ ਬਾਅਦ ਆਪਣੀ ਵੀਡੀਓ ਦਾ ਆਖਰੀ ਪ੍ਰਸ਼ਨ ਹੈ ਇਹ, ਸਵਰਾਜ ਪਾਰਟੀ ਦਾ ਪਹਿਲਾ ਪ੍ਰਧਾਨ ਕੌਣ ਸੀ? ਦੇਖੋ, ਸਵਰਾਜ ਪਾਰਟੀ ਚਲਾਈ ਗਈ ਨੇ ਸਭ ਤੋਂ ਪਹਿਲੀ, ਸਵਰਾਜ ਪਾਰਟੀ ਦਾ ਪਹਿਲਾ ਪ੍ਰਧਾਨ ਕੌਣ ਸੀ? ਸਵਰਾਜ ਪਾਰਟੀ ਦਾ ਪਹਿਲਾ ਪ੍ਰਧਾਨ ਹੈਗਾ ਸੀ ਮੋਤੀ ਲਾਲ ਨਹਿਰੂ। ਹੁਣ ਅੱਧਿਆਂ ਨੂੰ ਤਾਂ ਇਹ ਨਹੀਂ ਪਤਾ ਹੋਣਾ ਮੋਤੀ ਲਾਲ ਨਹਿਰੂ ਕੌਣ ਸੀ, ਮੋਤੀ ਲਾਲ ਨਹਿਰੂ ਹੈਗਾ ਸੀ ਜੀ ਆਪਣਾ ਜਵਾਹਰ ਲਾਲ ਨਹਿਰੂ ਦੇ ਪਿਤਾ ਜੀ ਸੀ, ਇਹ ਜਵਾਹਰ ਨਹਿਰੂ ਦੇ ਪਿਤਾ ਜੀ ਸੀ। ਇਹਨਾਂ ਨੇ 1923 ਦੇ ਵਿੱਚ ਸਵਰਾਜ ਪਾਰਟੀ ਨੀਂਹ ਰੱਖੀ ਸੀ, ਪਰ ਇਹ ਜ਼ਿਆਦਾ ਕਾਮਯਾਬ ਨਹੀਂ ਹੋ ਸਕੀ ਪਾਰਟੀ, ਜਿਹਦੇ ਕਰਕੇ ਇਹ ਅੱਧ ਵਿਚਾਲੀ ਰਹਿ ਗਈ। ਪ੍ਰਸ਼ਨ ਵਿੱਚ ਇਹ ਪੁੱਛਿਆ ਜਾਣਾ ਕਿ ਸਵਰਾਜ ਪਾਰਟੀ ਦੀ ਨੀਂਹ ਕਿਹਨੇ ਰੱਖੀ ਸੀ, ਅਤੇ ਇਹ ਰੱਖੀ ਸੀ ਮੋਤੀ ਲਾਲ ਨਹਿਰੂ ਨੇ, ਅਤੇ ਕਦੋਂ ਰੱਖੀ ਗਈ ਸੀ? 1923 ਦੇ ਵਿੱਚ। ਇਹ ਪ੍ਰਸ਼ਨ ਵੀ ਆਉਣ ਦੇ ਚਾਂਸ ਬਹੁਤ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ, ਇਹਦੇ ਵਿੱਚ ਤੁਸੀਂ ਕੋਈ ਵੀ ਗੈਪ ਨਹੀਂ ਪਾਉਣਾ। ਠੀਕ ਹੈ ਜੀ, ਇਹ ਅੱਜ ਦੇ 9 ਪ੍ਰਸ਼ਨ ਆ।
जे तुहानू वीडियो सही लगी तां मैं तुहानू डेली 20 तों 25 एम सी क्यू डेली करवाया करूँगा, तो वह इन्ने वधिया एम सी क्यू होणगे टॉपिक वाइज करवाऊँगा, जिवें कि हिस्टरी हो गया, हिस्टरी पहिलां तुहानू कंप्लीट करवा दूँगा, इस तो बाद जोग्राफी कंप्लीट करा दूँगा, फिर तुहानू पोलिटी दे आर्टिकल कंप्लीट करवा दूँगा, तो फिर साइंस के जिहड़े एम सी क्यू होणे आ वह कंप्लीट करवा दूँगा। ठीक है, इन्ने वधिया, बस तुहानू एक वीडियो दे मतलब एक सबजैक्ट दे तुहानू मैं 400 तों लैके 500 दे विच एम सी क्यू करवाऊँगा, वो बिचों बिचों प्रश्न आऊगा, क्योंकि 40 नंबर की जीके आनी है, तो उस तो बाद करवा दूंगा मैं। तो कंप्यूटर का सिलेबस भी मैं देखूंगा, करवाने की कोशिश करूँगा, तुम जे ये दसो तुम मैं वधिया रिस्पोंस दिता तो मैं डेली लैक्चर लाया करूँगा, जे तुहाडा रिस्पोंस चंगा ना आया तो फिर मैं लैक्चर इतने बंद कर देने हैं। ठीक है जी, वो तुम देख लो तुम्हें मेरे लैक्चर किमें लगे, सूँ प्रश्न किमें लगे, तो वो मैं तुम कमेंट करके दस दौ। ओके जी, तो मेरे दोस्तों तो सबसक्राइब कर लियो अपना चैनल, जिद करके कोई भी वीडियो आया करूँगी तो सब तो पहला आ जाया करूँगी। तो धन्यवाद मेरे दोस्तों, ज्यौदे बसते रहो।